हेलो एवरीवन, गुड मॉर्निंग. हेलो, गुड मॉर्निंग. मैं पढ़ाई करता हूं. सीरत ने अज दो तीन दिन हो गए क्लासेस नहीं लाइया, तो फिर हुण लगातार वह काम इकट्ठा होया सी, वो सारा मैं करवा रही थी. तो हुण सुबह सुबह का टाइम आ, रूम के काफ़ी मैस होया पिया वा. हाँ जी हाँ जी हाँ जी. तो टाइम 9:03 हो चुकी है, तो मिस्त्री भी लगता आ गया. तो सारे ना पहला मैं काम की करना है ना. हाँ जी. तो हम सारे ना पहला मैं उन्होंने चाह तर के आनी हूँ. चाह तर के आके तो फटाफट आ वाला रूम आ जोड़ा ये समेटूंगी. हाँ जी, थोनू भी खाने दिनी हाँ. तो रूम च बड़ा मिस पा दें सारे जने मैं भी. तो फिर ये मैं क्लीयर करती हाँ. बट पहला जाके चाह तर के आईए, क्योंकि चाह बनने में ज़्यादा होंगी है, फिर टाइम लग जाता. फाइनली जिदी वेट सी अज इन्ने दिन तो, वह फाइनली लगता अज आ जूगी. पता लग गया मैं कि गल कर दी हाँ. धुप की सारा समान क्लीयर आ, फाइनली बदल जे आसे पासे होए आ. तो धुप मैनू ठंडी ठंडी जी उपर उपर दिख रही है, तो जिदे हौसला जोड़ा वो थोड़ा जहा व गया वा. है मम्मी ने चाह धर भी दिती आ. ओ माई गॉड, ये किमें हो गया. चलो कोई ना, बट मैं देखती हाँ. चाह मैनू घट लगती है, कुछ क्यों नहीं है, किन्ने जाने आ. टप निकल गई, वाह अज टप्पे बैठांगे. बाय. सीरत बहुत एक्साइटेड हो पई है भी टप निकल गई आ. मैं इन्ने नेरे च क्यों आ रही हाँ. हाँ फाइनली थोड़ी जी दिसी. तो हम जो कि धुप निकल रही है, तो मैं सोच रही हाँ परते पुरते जो चकदम मसा तो चानन करना है ना. फिर उस तो बाद मैं क्लीनिंग करनी है सेल्फ दी. बोलो फाइनली किचन दे विच चानन चानन आया. चकते परदे इधरों भी चकता, तो इधरों भी चकता, बट इतने ना बाहर मंजे पे आहरों ने ये मंजे भी मैं टाया वा, ताकि होर चानन आवे. चानन बड़ा चाहिए. बिना धुप तो हाथ ही ठरी जाते जो हम धुप पान लग जाए ना. बस सफाइया करिए, मेरा तो सफाइया ना कन सफाइया का कनेक्शन तो अपना ही है. हाँ जी बस हौसला हों भी बार टप. मैं जिम्मे सेल्फ वगैरा क्लीन करनी है, ओदे लई पता की करदी हुंदी आ, गर्म करके कैटल ना पानी इहदे च पा के, इहदे च थोड़ा जिहा जिवें भांडे धोण वाला लिक्विड पा के, फिर ओदे ना सफाई करो, फिर वधिया हो जांदी आ. गर्म पानी नाल ना क्लीनिंग इक तां दाल दी विच वधिया लै जांदे आ, ते सारा कुछ चंगी तरहां साफ हो जांदा ठंडे पानी नाल ना. ठंडे पानी ना हाथ भी थरदे रहिंदे आ, निखरदा भी है नी. चाह छोटे गैस मैं देखा ही नहीं, टाइम पता लगेगा, वड्डे ते कर दिंदे आ. Thank you.
ਚਾਹ ਦੇਖ ਲਓ, ਨੱਕੋ ਨੱਕ ਭਰਤਾ ਪੂਰਾ ਪਤੀਲਾ, ਜਾਣੀ ਉੱਪਰ ਨੂੰ ਜਗ੍ਹਾ ਨਹੀਂ ਛੱਡੀ ਚਾਹ ਦੇ, ਮੈਂ ਇੰਨੀ ਭਰਤੀ ਆ। ਉਹ ਸਵੇਰੇ ਸਵੇਰੇ ਬੋਂਦਲੇ ਪਏ ਆ। ਅਤੇ ਇੱਕ ਮੈਂ ਹੋਰ ਗੱਲ ਕਹਿਣੀ ਸੀ, ਸੈਲਫ ਮੇਰੀ ਸਾਫ ਹੋ ਗਈ ਆ, ਆ ਮੈਂ ਦੁੱਧ ਦਾ ਡੋਲੂ ਲੈ ਕੇ ਆਉਂਦਾ ਸੀ, ਬਾਕੀ ਸਭ ਕਲੀਨ ਹੋ ਗਿਆ ਵਾ। ਹੁਣ ਮੈਂ ਰੋਟੀਆਂ ਬਣਾਉਣੀਆਂ ਵਾ, ਅਤੇ ਮੈਂ ਸੱਚਾ ਵਾਈਟ ਨੇਲ ਪੇਂਟ ਲਗਾ ਲਈ, ਦੱਸਿਓ ਕਿਵੇਂ ਲੱਗਦੀ ਆ, ਸੋਹਣੀ ਲੱਗਦੀ ਆ ਨਾ। ਅਤੇ ਮੈਂ ਹਜੇ ਫੇਸ ਵਾਸ਼ ਵਗੈਰਾ ਕਰਨਾ, ਨਹਾਉਣਾ ਹਜੇ, ਅਤੇ ਬਸ ਅੱਜ ਲੇਟ ਹੋ ਗਏ ਸੀ, ਰਾਤ ਨੂੰ ਕੰਮ ਕੁੰਮ ਕਰਵਾਉਂਦੀ, ਅਤੇ ਅੰਦਰੋਂ ਹਜੇ ਕਲੀਨਿੰਗ ਵੀ ਕਰਨ ਜਾਣਾ ਵਾ। ਹੁਣ ਮੈਂ ਕਨਫਿਊਜ਼ ਹਾਂ, ਪਹਿਲਾਂ ਰੋਟੀ ਲਾਵਾਂ ਪਹਿਲਾਂ ਕਲੀਨਿੰਗ ਕਰਾਂ, ਕਲੀਨਿੰਗ ਵੈਸੇ 10-15 ਮਿੰਟ ਹੀ ਲੱਗਣੇ, ਫਟਾਫਟ ਸਮਾਨ ਹੀ ਰੱਖਣਾ ਥਾਂ ਥਾਂ 'ਤੇ। ਦੇਖਦੀ ਹਾਂ, ਮੈਂ ਸੋਚਦੀ ਹਾਂ, ਇੱਕ ਮੈਂ ਹੁਣ ਚਾਹ ਨੂੰ ਛੱਡ ਕੇ ਨਹੀਂ ਜਾ ਸਕਦੀ ਕਿਉਂਕਿ ਇਹ ਉੱਬਲ ਜਾਣੀ ਆ। ਅਤੇ ਇੱਕ ਮੈਂ ਤੁਹਾਨੂੰ ਹੋਰ ਕਹਿਣੀ ਸੀ ਗੱਲ, ਬਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜੇ ਵੀਡੀਓ ਪਸੰਦ ਆਉਂਦੀ ਹੁੰਦੀ ਹੈ ਤਾਂ ਪਲੀਜ਼ ਲਾਈਕ ਕਰਿਆ ਕਰੋ। ਮਤਲਬ ਜੇ ਤੁਸੀਂ ਹਾਫ ਤੋਂ ਜ਼ਿਆਦਾ ਵੀਡੀਓ ਦੇਖ ਰਹੇ ਹਾਂ ਤਾਂ ਇਟ ਮੀਨਸ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਨਹੀਂ ਤਾਂ ਤੁਸੀਂ ਚੱਲ ਜਾਣਾ ਸੀ ਪਹਿਲਾਂ ਹੀ, ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਕੇ ਜਾਇਆ ਕਰੋ। ਇਹਦੇ ਨਾਲ ਕੀ ਆ, ਮੈਨੂੰ ਥੋੜ੍ਹੀ ਜਿਹੀ ਸਪੋਰਟ ਮਿਲਦੀ ਆ ਹੋਰ। ਅਤੇ ਹਾਂ, ਬਹੁਤ ਸਾਰੇ ਲੋਕਾਂ ਨੇ ਹਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਅਤੇ ਸਬਸਕ੍ਰਾਈਬ ਵੀ ਕਰ ਲਿਓ। ਸੀਟ 'ਤੇ ਦੇਖੋ ਕੀ ਮਸਤੀ ਕਰਦੀ ਆ ਬਾਹਰ। ਨੱਕੀ ਦੇਖਣੀ ਆ, ਨੱਕੀ ਥੱਲੇ ਨੂੰ ਹੋ ਜਾ, ਥੋੜਾ ਜਿਹਾ ਥੱਲੇ ਨੂੰ ਹੋ ਜਾ, ਆਏ ਦੇਖ ਦੇਖ ਦੇਖਦਾ ਲੇਡ ਲੇਡ ਤੋਂ ਲੇਡ ਲੇਡ ਕੁੱਤਿਆਂ ਬੰਜਾ ਹੀ ਨਹੀਂ ਜਿਹੜੇ ਹੁੰਦੇ। ਦੇਖ ਫੋਕ ਕਾਟੀ ਕੈਮਰੇ ਦੀ, ਕੈਮਰੇ ਤੇ ਫੋਕ ਕਾਟੀ, ਤੇ ਫੋਕ ਕਾਟੀ ਤੇ ਕਲਾਸ ਦਾ ਟਾਈਮ ਵੀ ਦੇਖਣਾ ਵਾ, ਫੋਕ ਨਹੀਂ ਕਰਨਾ, ਕੈਮਰਾ ਖਰਾਬ ਹੋ ਜਾ। ਸੀਰਾਤ ਗੰਦੀਆਂ ਬਾਤਾਂ, ਖੜ ਜਾ। ਚਾਹ ਉੱਬਲ ਗਈ ਆ, ਮੈਂ ਨਾ ਥਰਮੋਸ ਪਾ ਕੇ ਰੱਖ ਲੈਂਦੀ ਹਾਂ ਚਾਹ, ਇਹਦੇ ਨਾਲ ਕੀ ਆ ਨਾ ਫਿਰ ਠੰਡੀ ਨਹੀਂ ਹੁੰਦੀ, ਜਿਹਨੇ ਜਦੋਂ ਪੀਣੀ ਹੁੰਦੀ ਆ ਫਟਾਫਟ ਉਦੋਂ ਹੀ ਪਾ ਕੇ ਦੇ ਦੇਈਦੇ, ਗਰਮ ਰਹਿੰਦੀ ਆ। ਤੇ ਮੈਂ ਐਂ ਸੋਚਿਆ ਵਾ, ਮੈਂ ਕਿਹਾ 9:30 ਹੋਏ ਆ, 10:05 'ਤੇ ਸੀਰਤ ਦੀ ਕਲਾਸ ਆਉਣੀ ਆ, ਅਤੇ ਅੱਧਾ ਘੰਟਾ ਹੈਗਾ ਮੇਰੇ ਕੋਲ, ਅਤੇ ਮੈਂ ਸੋਚਦੀ ਹਾਂ ਉਦੋਂ ਤੱਕ ਫਟਾਫਟ ਮੈਂ ਰੋਟੀਆਂ ਦਾ ਕੰਮ ਨਿਬੇੜਦਾ, ਫਿਰ ਉਦੋਂ ਬਾਅਦ 'ਚ ਨਾ ਮੈਂ ਅੰਦਰ ਹੀ ਲੈ ਜੂੰਗੀ, ਅਤੇ ਉਦੋਂ ਬਾਅਦ 'ਚ ਨਾ ਮੈਂ ਅੰਦਰ ਹੀ ਲੈ ਜੂੰਗੀ, ਸੀਰਤ ਅੰਦਰ ਬਹਿ ਕੇ ਕਲਾਸ ਲਾ ਲੂੰ, ਅਤੇ ਮੈਂ ਅੰਦਰ ਰੂਮ ਦੀ ਸਫਾਈ ਕਰ ਲੂੰ, ਦੋਨੇ ਕੰਮ ਹੋ ਜਾਣਗੇ। ਥੋੜ੍ਹੀ ਜਿਹੀ ਚਾਹ ਬਚ ਗਈ, ਚੱਲ ਅਸੀਂ ਪੀ ਲੈਂਦੇ ਹਾਂ ਹੁਣ, ਅਤੇ ਥਰਮੋਸ਼ ਆਪਣੀ ਗਈ ਆ ਭਾਰ। ਕਾਲੀ ਚਾਹ ਲੈ ਲਾ ਆ ਜਾ, ਰੋਟੀਆਂ ਬਣਾ ਕੇ ਹਟੀ ਆ ਮੈਂ, ਮੈਨੂੰ ਬਸ ਅਸੀਂ ਹੋਇਆ ਇੰਨਾ ਹਿਊਜ, ਇੰਨਾ ਵੱਡਾ, ਚਲੋ ਦੇਖਦੇ ਹਾਂ ਇਹਦੇ ਵਿੱਚ ਕੀ ਆ। ਤਾਂ ਹੁਣ ਮੈਂ ਸੋਚਿਆ ਵਾਲਾ ਪਾਰਸਲ ਖੋਲ ਕੇ ਵੇਖੀਏ, ਮੈਨੂੰ ਪਤਾ ਇਹਦੇ ਵਿੱਚ ਪੋਟ ਆ, ਬਟ ਕਿੱਦਾਂ ਦਾ ਆਇਆ ਸਾਰਾ ਉਹ ਨਹੀਂ ਪਤਾ, ਉਹ ਦੇਖਦੇ ਹਾਂ ਪਸੰਦ ਆਊਗਾ ਵੀ ਕਿ ਮੋੜਨਾ ਪਊਗਾ। ਬੜਾ ਈਜ਼ੀਲੀ ਖੁੱਲ ਗਿਆ, ਓਕੇ ਦੇਖਣ ਨੂੰ ਤਾਂ ਵਧੀਆ ਲੱਗ ਰਿਹਾ। ਇਹ ਹੈਗਾ ਬ੍ਰੈਂਡ ਫੋਰਟ ਕੋਲਿਨ ਦਾ ਕੋਟ, ਓਕੇ
ਓਕੇ ਤੇ ਇਦਾਂ ਦਾ ਕੁਝ ਆਇਆ ਵਾ ਇਹ ਕੋਟ ਮੈਂ ਬਾਕੀ ਖੋਲ ਕੇ ਵੇਖਦੀ ਆ ਓਕੇ ਸੋ ਕੁਆਲਿਟੀ ਮੈਨੂੰ ਹਜੇ ਤੱਕ ਤਾਂ ਵਧੀਆ ਲੱਗ ਰਹੀ ਆ ਮੈਂ ਨਾ ਚੈੱਕ ਕਰ ਲਾਂ ਇੱਕ ਵਾਰੀ ਸਾਰਾ ਖੋਲ ਕੇ ਯੈਸ ਕਾਫੀ ਵਧੀਆ ਵਾ ਓਕੇ ਨਾਈਸ ਆ ਇਹਦੀ ਕੁਆਲਿਟੀ ਅੰਦਰ ਵੀ ਪੋਕਿਟਸ ਵਗੈਰਾ ਹੈਗੀਆਂ ਵਾ ਐਕਚੁਅਲੀ ਨਾ ਸੇਲ ਲੱਗੀ ਹੋਈ ਸੀਗੀ ਉਹਦੇ 'ਤੇ ਗ੍ਰੇਟ ਇੰਡੀਅਨ ਪਤਾ ਨਹੀਂ ਕਿਹੜੀ ਸੇਲ ਸੀ ਫੈਸਟੀਵਲ ਵਗੈਰਾ ਅਤੇ ਆ ਉੱਤੇ ਥੋੜ੍ਹੀ ਜਿਹੀ ਇੱਦਾਂ ਵਾ ਅਤੇ ਸੋਹਣਾ ਵਾ ਕੋਟ ਓਵਰਆਲ ਵਧੀਆ ਨਾਈਸ ਆ ਕੁਆਲਿਟੀ ਵਧੀਆ ਵਾ ਹੈਵੀ ਆ ਥਿੱਕ ਆ ਪ੍ਰਾਈਸ ਅਕੋਰਡਿੰਗ ਬਹੁਤ ਜ਼ਿਆਦਾ ਵਧੀਆ ਵਾ ਅਤੇ ਇਹਦਾ ਪ੍ਰਾਈਸ ਪਤਾ ਕੀ ਸੀਗਾ 680 ਰੁਪਏ ਦਾ ਸਾਰਾ ਮੈਨੂੰ ਮਿਲਿਆ ਇਹ ਅਤੇ ਜਿਹੜਾ ਕਿ ਕਾਫੀ ਵਧੀਆ ਵਾ ਇਸ ਪ੍ਰਾਈਸ ਰੇਂਜ ਦੇ ਵਿੱਚ ਇੱਦਾਂ ਦਾ ਕੋਟ ਮਿਲ ਜਾਣਾ ਜੇ ਤੁਸੀਂ ਵੀ ਲੈਣਾ ਹੋਵੇ ਚੈੱਕ ਕਰ ਲਿਓ ਇਹ ਵਾਲੇ ਪਰਟੀਕੁਲਰ ਦਾ ਮੈਂ ਲਿੰਕ ਦੇ ਦੂੰਗੀ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਤੁਸੀਂ ਚੈੱਕ ਕਰਨਾ ਹੋਇਆ ਤਾਂ ਕਰੂੰਗੀ ਅਤੇ ਹਾਂ ਜੇ ਤੁਸੀਂ ਚੈੱਕ ਕਰਨਾ ਹੋਇਆ ਤਾਂ ਕਰ ਸਕਦੇ ਹਾਂ ਅਤੇ ਮੈਨੂੰ ਕਾਫੀ ਵਧੀਆ ਲੱਗਾ ਇਹਦਾ ਜਿਹੜੀ ਕੈਪ ਆ ਉਹ ਅਲੱਗ ਹੋ ਜਾਂਦੀ ਆ ਅਤੇ ਅੱਜ ਦੇ ਵਲੌਗ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ ਛੋਟਾ ਜਿਹਾ ਸਿੰਪਲ ਜਿਹਾ ਰੱਖਦੇ ਹਾਂ ਅਤੇ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ ਅਤੇ ਮੈਂ ਮਿਲੂੰਗੀ ਤੁਹਾਨੂੰ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ ਹੁਣ ਮੈਂ ਨਹਾਉਣਾ ਵਾਂ ਰੈਡੀ ਹੋਣਾ ਵਾਂ ਅਤੇ ਬਸ ਇਹੀ ਸਭ ਕਰਨਾ ਵਾ ਨਾਲੇ ਚਾਹ ਪੀਂਦੀ ਹਾਂ ਥੋੜ੍ਹੀ ਜਿਹੀ